वाहिगुरु जी का खालसा, वाहिगुरु जी की फतेह। एक बाणी चैनल वेखन वाले सारे दर्शकों का मैं रमनदीप कौर निघा स्वागत करती हूँ। तो दर्शकों, अज बहुत ही जरूरी मुद्दे के उत्ते, एक बहुत ही जरूरी टॉपिक के उत्ते गलबात करन दे लई तुहाडे नाल जुड़े हुए हैं। तो जदों ही अक्सर तुहानू पता है कि आपां नूं फैक्ट एंड फिगर्स की जिहड़ी डूंघाई दे नाल जांच दे नाल जरूरत हुंदी है, तां आपां जरूर ही एक शख्सियत दे नाल गल करदे हुंदे आ। मेरे नालों मौजूद ने सरदार बलविंदर सिंह जी, जिहड़े समाजिक कारकुन ने, आरटीआई एक्टिविस्ट ने, और हर एक टॉपिक नू, हर एक मुद्दे नू बहुत ही गंभीरता दे नाल उहदी जांच पड़ताल करके उहदी कंकलूजन दे उत्ते भी जरूर पहुँचते हैं। सब तो पहला उन्हां दा बहुत बहुत स्वागत करते हैं जी। वाहिगुरू जी का खालसा, वाहिगुरू जी की फतेह। वीर जी, धन्यवाद है तुहाडा कि एक बहुत ही जरूरी टॉपिक दे उत्ते, एक विशा गंभीर है, 5-7 दिनों तो देख रहे हैं आपां कि लगातार, चाहे वह सेंटर गवर्नमेंट के वलों हो, चाहे वह स्टेट किसी स्टेट के वलों हो, साड़ियां सिखां दियां किसी ना किसी तरह के नाल भावनावां जिहड़ियां उन्हां नूं चोट वज रही आ, चाहे कारण कुछ भी रहिंदे होण, है ना। तो हुण कल दी ही गल आ, जेकर आपां जम्मू दे विच वी वेख्या जावे, जे एंड के दे विच रजौरी विखे जे जिहड़ा सब इंस्पैक्टर का एक एग्जाम होण वाला सीगा कल, तां कल एग्जाम होया, उहदे विच साढ़े पंज जिहड़े पंज स्टूडेंट सीगे उन्हां नूं किरपाण पा के जानू, क्योंकि साढ़े ककार, पंज ककार जिहड़े अमृतधारी गुरसिख उहदे लई पंज ककार लाजमी ने। जेकर उहने धारण कर लए ने अमृत छकिया, तां उहदे कहिंदे ने ना, जदों चिखा दे नाल ही उह जांदे ने, रहिंदी उमर दे तक उह साढ़े शरीर दे नाल वख नहीं हो सकदे, उह साडी भावना। तां कल उहनां बच्चिआं नूं जिहड़ा अंदर एग्जामीनेशन हॉल दे विच आ, जिहड़ा उह किरपाण पा के जाणा मना कीता गिआ। बच्चे बहुत परेशान ने, एक बाणी चैनल दे इनबॉक्स दे विच बच्चों ने मैसेजेस किए, क्योंकि शायद ये वाहिगुरु परमात्मा का, मैं अक्सर कहनी हूँ कि एक बाणी चैनल एक दिता हुआ तोहफा आपां सारे नूं सांभदे आ, सारिआं दी ही सपोर्ट दे नाल, तुहाडे सारिआं दे सहयोग दे नाल, है ना। ये जिहड़ा एक बाणी चैनल सारिआं दा, साडी सिख कौम दी आवाज़ बणिआ, तां उत्थे उह बच्चे जिहड़े मैसेजेस कर रहे सन, तां जिदा अपनी गल हुई आपां उस गल नूं तुहाडे तक पहुँचाया कि वीर जी ये गल आ, क्योंकि सानूं पता है कि हर एक मुद्दे नूं तुसीं बड़ी गंभीरता दे नाल लैंदे हो, उहदे ते विचार करदे हो, फिर उहदा कंकलूजन हल भी जरूर निकलदा। ते कल जिहड़ा उह वाकिया होया उहदे बारे विच मैं चाहवांगी कि तुसीं जरूर जिहड़ा साडे दर्शकां दे नाल सांझा करो। ਰਮਨ ਜੀ, ਜਿਸ ਤਰ੍ਹਾਂ ਡਿਟੇਲ ਦੱਸੀ ਵਿੱਚ ਗੱਲ ਕੀਤੀ ਸੀ ਕਿ ਕੱਲ੍ਹ ਰਜੌਰੀ ਦੇ ਵਿੱਚ ਸਬ ਇੰਸਪੈਕਟਰ ਦਾ ਐਗਜ਼ਾਮ ਸੀ ਜੀ, ਅਤੇ ਪੂਰੇ ਜੰਮੂ ਕਸ਼ਮੀਰ ਦੇ ਹਰ ਜਗ੍ਹਾ ਜਗ੍ਹਾ ਸੈਂਟਰ ਬਣੇ ਸੀ, DPS ਸਕੂਲ 'ਚ, ਹੋਰ ਸਕੂਲਾਂ 'ਚ ਜਿੱਥੇ ਜਿੱਥੇ ਇਨਫਰਾਸਟਰਕਚਰ ਹੈ ਸੀ ਅਤੇ ਉੱਥੇ ਬਣੇ ਸੀ। ਅਤੇ ਕੱਲ੍ਹ ਜਿਸ ਤਰ੍ਹਾਂ ਤੁਹਾਡੇ ਇੱਕ ਬਾਣੀ ਚੈਨਲ 'ਤੇ ਆਫਿਸ਼ਲੀ ਤੁਹਾਨੂੰ ਮੈਸੇਜ ਬੱਚਿਆਂ ਦਾ ਆਇਆ ਗਿਆ ਕਿ ਅਸੀਂ 4-3 ਬੱਚੀਆਂ, ਇੱਕ ਬੱਚਾ ਬੇਟਾ, ਸਿੱਖ ਬੇਟਾ, ਜਿਸ ਨੂੰ ਉੱਥੇ ਰਜੌਰੀ ਦੇ ਉਸ ਸੈਂਟਰ ਦੇ ਵਿੱਚ ਅੰਦਰ ਅਲਾਓ ਨਹੀਂ ਕੀਤਾ ਗਿਆ, DPS ਸਕੂਲ ਦੇ ਵਿੱਚ ਉੱਥੇ ਬਾਹਰ ਲਿਖ ਕੇ ਲਗਾਇਆ ਗਿਆ ਸੀ ਕਿ ਕੋਈ ਸਵਾਇਪ ਪੈਨ ਦੇ ਹੋਰ ਕੋਈ ਵੀ ਨੁਕੀਲੀ ਚੀਜ਼ ਅੰਦਰ ਅਲਾਓ ਨਹੀਂ ਕੀਤੀ ਜਾਏਗੀ। ਤਾਂ ਮੈਂ ਹੈਰਾਨ ਹੋਇਆ ਜਿਸ ਟਾਈਮ ਤੁਹਾਡੇ, ਮੈਨੂੰ ਸਾਹਿਬ ਬੇਅੰਤ ਸਿੰਘ ਜੀ ਨੇ ਮੈਨੂੰ ਕੰਟੈਕਟ ਕੀਤਾ, ਵੀਰ ਜੀ ਇਸ ਤਰ੍ਹਾਂ ਗੱਲ ਹੈ, 10 ਤੁਸੀਂ ਟਾਈਮਿੰਗ ਦੇਖ ਲਓ, 10 ਵਜੇ ਮੈਨੂੰ ਉਹਨਾਂ ਨੇ ਕੰਟੈਕਟ ਕੀਤਾ, ਵੀਰ ਜੀ ਇਹ ਗੱਲ ਹੋਈ ਹੈ ਅਤੇ ਇਹਨੂੰ ਅਸੀਂ ਚਲਾਉਣੀ ਚੈਨਲ 'ਤੇ ਕਰੀਏ ਜਾਂ ਕੀ ਕਰੀਏ। ਅਤੇ ਮੈਂ ਵੀ, ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਪਹਿਲੇ ਜਦ ਤੱਕ ਗਰਾਊਂਡ ਰਿਐਲਿਟੀਜ਼ ਦੇਖੀ ਨਾ ਜਾਵਣ, ਫੈਕਟਸ ਨੂੰ ਕ੍ਰਾਸ ਚੈੱਕ ਨਾ ਕੀਤਾ ਜਾਵੇ, ਤਾਂ ਪਬਲਿਕ ਦੇ ਵਿੱਚ ਕਿਸੇ ਚੀਜ਼ ਨੂੰ ਮੈਂ ਇਤਨੀ ਜ਼ਿਆਦਾ ਤੁਲਨਾ ਦਿੱਤੀ ਜਾਏ ਜਦ ਤੱਕ ਪਹਿਲੇ ਫੈਕਟਸ ਦੇਖੇ ਜਾਣ। ਬਿਲਕੁਲ ਬਿਲਕੁਲ, ਅਗਰ ਫੈਕਟਸ ਹੋਣ ਤਾਂ ਉਹਦੇ ਬਾਅਦ ਸਾਨੂੰ ਪੂਰੀ ਤੁਹਾਨੂੰ ਲਿਬਰਟੀ ਹੈ ਕਿ ਅਸੀਂ ਜਾ ਕੇ ਮੀਡੀਆ ਜਾ ਸਕਦੇ ਹਾਂ, ਡਿਸਟਰਬੈਂਸ ਕੀਤੀ, ਲੇਕਿਨ ਅਸੀਂ ਇਹ ਨਾ ਕਹੀਏ ਕਿ ਖਾਮ ਖਾਵ ਅਸੀਂ ਕਿਸੇ ਚੀਜ਼ ਨੂੰ ਐਕਸਪਲਾਇਟ ਕਰੀਏ, ਲੋਕਾਂ ਦੇ ਇਮੋਸ਼ਨਸ ਨੂੰ ਭੜਕਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਐਜ਼ ਅ ਲਾਅ ਅਬਾਈਡਿੰਗ ਸਿਟੀਜ਼ਨ ਔਰ ਇਹ ਸਮਝਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ। 10 ਵਜੇ ਮੇਰੇ ਕੋਲ ਕਾਲ ਆਈ ਬੇਅੰਤ ਸਿੰਘ ਉਹਨਾਂ ਦੀ, ਭਾਈ ਵੀਰ ਜੀ ਇਹ ਗੱਲ ਹੋਈ ਹੈ। ਰਮਨ ਜੀ, 10:01 ਦੇ ਮੈਂ ਪਰਨਵਜੀਅਨ ਪ੍ਰਿੰਸੀਪਲ ਪ੍ਰਾਈਵੇਟ ਸੈਕਟਰੀ LG ਸਾਹਿਬ ਦੇ ਜੀ, ਮੈਂ ਉਹਨਾਂ ਦਾ ਨੰਬਰ ਸੀ ਮੇਰੇ ਕੋਲ ਫੀਡ ਕੀਤਾ, ਤਾਂ ਮੈਂ ਉਹਨਾਂ ਨੂੰ ਕਾਲ ਕੀਤੀ। ਮੈਂ ਜੀ SS ਬਾਤ ਹੈ, ਜੇ ਹਮਾਰੇ ਕੁਛ ਬੱਚੋਂ ਕੋ ਵਹਾਂ ਪਰ ਸੈਂਟਰ ਮੇ ਰਜੌਰੀ ਕੇ ਇਸ ਸਕੂਲ ਕੇ ਸੈਂਟਰ ਮੇ ਕਿਰਪਾਨ ਡਾਲ ਕੇ ਜਾਣੇ ਸੇ ਮਨਾ ਕੀਆ ਗਿਆ, ਕਾਇੰਡਲੀ ਇਸਕੋ ਦੇਖੀਏ, ਤੋ ਯੇ ਬੜੇ ਸੈਂਸਿਟਿਵ ਇਸ਼ੂ ਹੋਤੇ ਹੈ, ਇਨਕੋ ਪਲੀਜ਼ ਦੇਖੀਏ। ਤੋ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ, ਫਿਕਰ ਮਤ ਕੀਜੀਏ, ਮੈਂ ਦੇਖਦਾ ਹਾਂ। ਰਮਨ ਜੀ, ਇੱਕ ਦੋ ਢਾਈ ਮਿੰਟ ਗੱਲ ਹੋਈ ਹੈ, 10:04 ਦੇ ਮੈਂ DC ਸਾਹਿਬ ਦਾ ਨੰਬਰ ਲੈ ਲਿਆ, ਵਿਕਾਸ ਕੁੰਡਲ ਜੀ ਦਾ ਨੰਬਰ ਮੇਰੇ ਕੋਲ ਸੀ, ਮੈਂ DC ਸਾਹਿਬ ਨਾਲ ਗੱਲ ਕੀਤੀ, ਉਹ ਵੀ ਹੈਰਾਨ ਹੋਏ, ਕਹਿੰਦੇ ਮੇਰੀ ਨੌਲੇਜ ਮੈਂ ਇਹ ਚੀਜ਼ ਨਹੀਂ ਹੈ, ਤਾਂ ਮੈਂ ਵੀ ਇਸਕਾ ਪਤਾ ਕਰਵਾ ਕੇ ਆਪਕੋ ਕਾਲ ਬੈਕ ਕਰਤਾ ਹੂੰ। ਜੀ, ਤੋ ਉਹਦੇ ਬਾਅਦ 10:11 ਮੈਂ SSP ਅਸਲਮ ਸਾਹਿਬ ਨੂੰ ਉੱਥੇ, ਉਹਨਾਂ ਨਾਲ ਮੇਰੀ ਫੋਨ 'ਤੇ ਗੱਲ ਹੋਈ ਜੀ, ਮੈਂ ਕਿਹਾ ਜੀ ਆਪਕੇ ਯਹਾਂ ਪਰ SSC ਹੋਇਆ, ਬੱਚੋਂ ਕੋ ਨਹੀਂ ਜਾਣੇ ਦੀਆ ਰਹੇ, ਆਪ ਇਸਕੋ ਪਲੀਜ਼ ਦੇਖੀਏ ਕਿਉਂ ਹੋਇਆ, ਐਸਾ ਕਿਉਂ ਕੀਆ ਗਿਆ ਜੀ, ਅੱਜ ਤੱਕ ਕਿਸੇ ਨੇ ਹਿੰਦੁਸਤਾਨ ਮੇਂ ਹਮੇਂ ਰੋਕਾ ਨਹੀਂ ਹੈ, ਹਿੰਦੁਸਤਾਨ ਕਿਆ ਵਿਦੇਸ਼ੋਂ ਮੇਂ ਵੀ ਕਈ ਕੰਟਰੀਜ਼ ਐਸੀ ਹੈ ਜਹਾਂ ਕਿ ਹਮੇਂ ਹਿਊਮਨ ਰਾਈਟਸ ਕਿ ਵਹਾਂ ਕੋਰਟੋਂ ਮੇਂ ਜਾਕਰ ਇਨ ਚੀਜ਼ੋਂ ਕੋ ਹਮਨੇ ਹੱਕ ਮੇਂ ਫੈਸਲਾ ਲਿਆ ਹੈ ਕਿ ਜੇ ਸਿੱਖੋਂ ਕੇ ਜੋ ਜੰਮੂ ਕੇ ਹਿੰਦੁਸਤਾਨ ਮੇਂ ਆਰਟੀਕਲ 25 ਕੇ ਤਹਿਤ ਜੋ ਹਮੇਂ ਆਜ਼ਾਦੀ ਦੀ ਗਈ ਹੈ, ਰਿਲੀਜੀਅਸ ਸਿੰਬਲਸ ਕੋ ਡਿਸਪਲੇ ਕਰਨਾ, ਵੇਅਰ ਕਰਨਾ, ਟਰਬਨ ਵੇਅਰ ਕਰਨਾ, ਕਿਰਪਾਨ ਰੱਖਣਾ, ਤੋ ਵਹਾਂ ਪਰ ਵੀ ਕਈ
कंट्रीज में हमने ऐसे किया। तो रमन जी उसके बाद अच्छा लग्या कि अफसर के जिन्हें भी जिन्होंने मैं जिक्र किया वो साढ़े एक DSP साहब भी हैं विनोद जी, शाम उन्होंने भी गल सारे ही अफसर ने बड़ा संजीदगी इस मुद्दे को सुनिया और सुन के बाद चुना सू फिर एक फाइनल मैसेज आया तो मैसेज का टाइमिंग ही है इनबॉक्स की टाइमिंग आया तो 45 मिनट लगे उ 45 मिनट के बाद दोबारा उन्होंने बच्चों अलाउ किया गया। लेकिन गल रमन जी आती है इतने भाई तुम्हें ये गल ए नौबत आँदी क्यों है जब मैं इन अफसर से गल की तो कहने लगा जी किसी को कुछ मिसअंडरस्टैंडिंग हुई होगी। मैं कहा जी ये हम कहीं अफगानिस्तान में नहीं बैठे हैं, हम पाकिस्तान में नहीं बैठे हैं, विदेश की किसी धरती में नहीं बैठे हैं, हिंदुस्तान है। 1699 में खालसा पंथ की सृजना हुई थी, उसके बाद गुरु गोबिंद सिंह महाराज ने जब पंथ की सृजना की तो ये ककार हमारे लिए मैंडेटरी कर दिए गए हर सिख के लिए ये। और हिंदुस्तान जब आज़ाद हुआ इसका कॉन्स्टिट्यूशन बना तो उस कॉन्स्टिट्यूशन में भी हमें ये लॉ किया गया जी। तो रमन जी सैक्शन आर्टिकल 25 के सीधा सीधा दर्ज किया गया कि वेयरिंग एंड कैरिंग ऑफ कृपान बिल्कुल सू अलो की गई कॉन्स्टिट्यूशन अलो की गई है। सो यदि वायलेशन में समझना मैं उन्होंने अफसर ने गल की भाई ऐसा क्यों आपने किया, आपके कौन से अफसर ऐसे हैं, कम से कम उनकी अकाउंटेबिलिटी फिक्स हो। कोई नए नहीं है, उनको सिखिज्म का पता है, सिखों के बारे में पता है। हाँ मैं कई बार नेपाल गया या ऐसी कई कंट्री में गया जहाँ दूर दराज इलाके में जाते थे तो वो लोग सिखों को देख हैरान होते थे भाई ये कौन सी कम्युनिटी है। वो उनको अगर हमारे बारे में कोई चीज जानकारी ना हो तो समझ आ सकती है हमारे देश के हमारे खासकर नॉर्दर्न इंडिया में और खासकर जम्मू कश्मीर के किसी अफसर को, और वो उसको अगर अफसर बने रहने का हक ही नहीं है। मैं समझता हूँ किसी अफसर को अगर ये नहीं पता कि सिखों के लिए कृपान मैंडेटरी गवर्नमेंट ऑफ इंडिया ने कॉन्स्टिट्यूशन में हमें ये रखी गई है कि ये कृपान अंदर ले जा सकते हैं तो उसने किस आधार से उसको भेजा। तो मैं जी मैं समझता बड़ी मंदभागी गल है कि अज भी कई कई जगह से सिविल एडमिनिस्ट्रेशन के पुलिस एडमिनिस्ट्रेशन ऐसे लोग हैं या तो मैं समझना जानबूझ के डेलीबरेटरी बच्चों को ह्यूमिलेट करने क्योंकि तुम समझ सकते हो कि वो बच्चे मैं बच्चे न गल हुई उन्होंने बच्चे न मेरी गल हुई हम बच्चिया बेचारिया सामने नहीं आदि क्योंकि कहीं वीर जी अभी नौकरी करनी है कल अभी इसलिए जॉब अप्लाई किया जॉब दिता कल टारगेट करे सू तो मैं लेकिन कहना चाहना अगर उन्होंने बच्चों ने कृपान धारण की है सिखी सिद्धांतों के चल रहे हैं सिखी सरूप रहे हैं बाने के धारनी हैं उन्होंने अगर इस किस्म का रोक के दसा जाएगा अद्धा पौना घंटा उन्होंने वेस्ट किया जाएगा तो क्या बच्चों की ह्यूमिलेशन ही फील करते बच्चे भाई सारी कम्यूनिटिया के बच्चे अंदर चले गए सानू सा कृपान दे करके रोकया गया जबकि कृपान की सू इजाजत दी गई है साढ़े संविधान के फिर क्यों रोकया गया उन्होंने। फिर बच्ची कहती है जब मेरे को पुलिस वाला एक आया उसने एक सब इंस्पेक्टर भी सी उसने मुझे गल कही भाई आपको कृपान के साथ हम अंदर नहीं जान देंगे। उन्हें कहा जी आप कैसे रोक सकते हो पूरे हिंदुस्तान में फ्लाइट्स में डोमेस्टिक में इंटरनेशनल में हमें लो है आप कैसे हमें मना कर दो। कहते जी मेरे से बहस नहीं करनी आपको नहीं जान देंगे। कहीं मैं दस नाल देखा एक सिख वीर खड़ा सी कहते उस वीर को चले गए मैं वीर जी डराओ तुम लाइन तो लगे लेकिन मैं गेट को वापस आ गई अंदर नहीं जान देंगे कृपान पा के और दसो अभी की करिए। पहले बच्ची ने कहा मैं डिसाइड कर दिया भाई मैं एग्जाम ही नहीं देंगी लेकिन मैं कृपान नहीं छड़ांगी मैं एग्जाम नहीं देंगी तो वो इस करके बच्ची ने ह्यूमिलेशन फील की उसके बाद बच्ची फिर चलो बेटा भी आ गया दोनों ने सलाह की चलो फिर उन्होंने कहा आप ऐसा करो हमें अंदर जाने दो गेट के हम अंदर वाशरूम में जाके क्योंकि बच्चियों ड्रेस उतार करनी पैंती है जाके कृपान उतारना से तो कहने लगे आपको गेट के अंदर भी नहीं है लोग करेंगे हम यहाँ पर चले जाओ किसी के घर में जाके वहाँ चेंज करके आओ। और नौशहरे तो आई सी बची इतने का कोई जान पहचानता नहीं सी तुसी किस बेगाने घर जाके वो अपनी ड्रेसिस चेंज करे तो कृपान चेंज करके आए तो बड़ी हैरानगी की गल है मैं बहुत बड़ी ह्यूमिलेशन है मैं साड़ी सामने बहुत सीधा सीधा चैलेंज है साड़ी आइडेंटिटी का साड़ा सीधा सीधा चैलेंज सी। तो रमन जी लेकिन मैं कहना कि वह बच्चिया अच्छा जस्ट वो बच्चिया उतो निकल के बाहर आई हैं भाई किसी घर देखिए भाई किसी घर जाके असी कोई अपना अगर मिलता तो एड्रेस चेंज करके आइए इतनी देर उन्होंने दो बच्चिया और मिल गई सिख बच्चिया और आ रही सन उन्होंने ये गल दसी शेयर की भाई सानू कृपान उन्होंने ही कृपान धारी जी एक तो खुशी की गल है एडा सा नौजवान बच्चे सिखी के धारनी हैं पंच ककारा के धारनी हैं रहत मर्यादा रखते हैं अच्छे अपने कुछ सिखी लेकिन सरकारों को कितने कितने या तो टॉलरेट नहीं होता डेरीवेटरी किया जाता है या की किया जाता है इस चीज़ की इन्वेस्टिगेशन करने की जरूरत हो मैं बाद चो आऊँगा वो चारे बच्चे ने तो देख रमन जी जो बेअंत जी ने जब मैं दसिया फिर उसके बाद जिस चीज़ में असं फोन किया उस फोन का असर होया उस चीज़ में कम से कम कोई 35-40 मिनट लग गए उतों ना अफसर के मैसेज थले जाने तक 35-40 मिनट लगे 10 बज के पहली कॉल है 10 बज के 45 मिनट वो इन कर गए सन उन्होंने एलो कर दिता गया बाद गल इतने आती है कि तुम एलो करता हो तो असं अगर नहीं बोलते तो उन्होंने बच्चों का की एक्शन होता अगर तुम्हें बच्चे मैसेज नहीं करते मैं मैसेज ना करते मैं LG साहब के प्राइवेट सैक्टर गलना करता DC साहब गलना करता कुंडल साहब या DSP साहब गलना करता बच्चे या तो अपना एग्जाम छड़ देंगे या तो फिर अपने उस जो अमृत जो पान किया खंडन करते सीधी साहब छड़ के जाते तो कितना कितने खंडन होंगे तो उस करके टॉलरेबल नहीं सी। तो लेकिन एक चीज तसली हुई कि एडमिनिस्ट्रेशन इस चीज़ समझ दी है लेकिन एडमिनिस्ट्रेशन
ਇਹਨਾਂ ਲੋਕਾਂ ਦੇ ਬਲ ਜਾਨ ਇਹਨਾਂ ਲੋਕਾਂ ਦੀ ਆਈਡੈਂਟੀਫਾਈ ਕਰਨਾ ਪਏਗਾ ਇਹ ਲੋਕੀ ਕੌਣ ਸਨ ਕਿਉਂ ਕੀਤਾ ਗਿਆ ਕਿਆ ਇੱਕ ਅਫਸਰ ਅਗਰ ਇੱਕ ਸਬ ਇੰਸਪੈਕਟਰ ਹੈ ਕਿਆ ਸਬ ਇੰਸਪੈਕਟਰ ਨੂੰ ਸਿੱਖੀ ਅਸੂਲਾਂ ਦੇ ਬਾਰੇ ਸਿਧਾਂਤਾਂ ਦੇ ਬਾਰੇ ਨਹੀਂ ਪਤਾ ਉਹਨੂੰ ਤੁਸੀਂ ਕ੍ਰਾਈਮ ਦੇ ਬਾਰੇ ਹੋਰ ਚੀਜ਼ਾਂ ਦੇ ਬਾਰੇ ਨੂੰ ਪੜਾਉਂਦੇ ਹੋਗੇ ਕਿਆ ਤੁਸੀਂ ਉਹਨੂੰ ਇਸ ਚੀਜ਼ ਦੇ ਬਾਰੇ ਨਹੀਂ ਪੜਾਉਂਦੇ ਹੋਗੇ ਧਰਮ ਦੀ ਇੱਜ਼ਤ ਲੋਕਾਂ ਦੀ ਧਰਮ ਦੀ ਕਿਸੇ ਦੀ ਇੱਜ਼ਤ ਕੀ ਕਰੀਦਾ ਕਿਆ ਸਿੱਖਾਂ ਨੂੰ ਆਰਟੀਕਲ 25 ਦੀ ਅਗਰ ਇਜਾਜ਼ਤ ਦਿੱਤੀ ਗਈ ਹੈ ਇੱਕ ਸਿਪਾਹੀ ਕੌਣ ਹੁੰਦਾ ਹੈ ਇੱਕ ਪੁਲਿਸ ਅਫਸਰ ਕੌਣ ਹੁੰਦਾ ਹੈ ਬੱਚਿਆਂ ਨੂੰ ਰੋਕ ਕੇ ਰੱਖਣ ਲਈ 45 ਮਿੰਟ ਤੱਕ ਉਹਨਾਂ ਬੱਚਿਆਂ ਨੂੰ ਵਿਦਲ ਰੱਖਿਆ ਉੱਥੇ ਕਿਉਂ ਰੱਖਿਆ ਗਿਆ ਇਸ ਗੱਲ ਦੀ ਮੈਂ ਡੀਜੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਖਾਸ ਕਰਕੇ ਬੱਚਿਆਂ ਨੂੰ ਬੜਾ ਦੁੱਖ ਹੋਏਗਾ ਕਿ ਸਾਡੀ ਕਮਿਊਨਿਟੀ ਦਾ ਡੀਜੀ ਸਾਹਿਬ ਇੱਥੇ ਹੋਣ ਕਮਿਊਨਿਟੀ ਕੋਈ ਵੀ ਹੋਵੇ ਲੇਕਿਨ ਖਾਸ ਕਰਕੇ ਜਬ ਅਗਰ ਦਿਲਬਾਗ ਸਿੰਘ ਜੀ ਹਨ ਪੰਜਾਬ ਤੋਂ ਹਨ ਬੈਕਗ੍ਰਾਉਂਡ ਇਹਨਾਂ ਦੀ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕਰਨੇ ਭਾਈ ਕੌਣ ਅਫਸਰ ਸਨ ਉਹ ਕਿਉਂ ਰੋਕਿਆ ਗਿਆ ਕਿਸ ਨੇ ਉਹਨੂੰ ਰੋਕਿਆ ਕਿਆ ਕਿਸੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਕਿਸੇ ਨੇ ਕੋਈ ਐਸਾ ਆਰਡਰ ਕੀਤਾ ਜਾਂ ਉਸ ਪੁਲਿਸ ਵਾਲੇ ਨੇ ਉਸ ਸਬ ਇੰਸਪੈਕਟਰ ਨੇ ਆਪਣੀ ਮਰਜ਼ੀ ਦੇ ਨਾਲ ਐਸਾ ਕੀਤਾ ਐਸਾ ਕੀਤਾ ਅਗਰ ਐਸਾ ਕੋਈ ਇਨਵੈਸਟੀਗੇਸ਼ਨ ਨਹੀਂ ਕਰਦੇ ਤਾਂ ਸਾਨੂੰ ਮਜਬੂਰ ਹੋ ਕੇ ਐਸਾ ਨਾ ਹੋਏ ਉਹਦੇ ਖਿਲਾਫ ਕੋਈ ਐਫ ਆਈ ਆਰ ਲਵਾਉਣੀ ਪਏ ਜਾਂ ਜੁਡੀਸ਼ੀਅਲ ਇੰਟਰਵੈਂਸ਼ਨ ਸਾਨੂੰ ਕਰਨੀ ਪਏ ਕਿਉਂਕਿ ਸਾਨੂੰ ਤੁਸੀਂ ਸਾਡੇ ਬੱਚਿਆਂ ਦੇ ਲਈ ਕੱਲ੍ਹ ਬਾਕੀ ਬੱਚਿਆਂ ਦਾ ਇੱਕ ਗਲਤ ਮੈਸੇਜ ਆਉਂਦਾ ਭਾਈ ਕਿਹਦੇ ਲਈ ਅਸੀਂ ਫਿਰ ਕਿਰਪਾਨ ਕਿਉਂ ਧਾਰਨ ਕਰੀਏ ਜਗ੍ਹਾ ਜਗ੍ਹਾ ਜਾ ਕੇ ਸਾਡੇ ਬੱਚਿਆਂ ਦੇ ਵੀ ਸਾਡੀ ਹਿਊਮਿਲੇਸ਼ਨ ਹੁੰਦੀ ਹੈ ਬਾਕੀ ਪੇਰੈਂਟਸ ਇਹ ਚੀਜ਼ ਕਹਿਣਗੇ ਨਾ ਪੇਰੈਂਟਸ ਵੀ ਕਹਿੰਦੇ ਕਿ ਅਗਰ ਉਹਨਾਂ ਦੇ ਬੱਚੇ ਨੂੰ ਫੇਸ ਕਰਨਾ ਪਿਆ ਤੇ ਕੱਲ ਨੂੰ ਕਿਤੇ ਕਿ ਦੂਸਰੀ ਗੱਲ ਵੀਰ ਜੀ ਇੱਕ ਮੇਰਾ ਨਾ ਹੋਰ ਇੱਕ ਸਵਾਲ ਇਹ ਹੈ ਕਿ ਜਦੋਂ ਵੀ ਆਪਾਂ ਪਿੱਛੇ ਜੇ ਗੱਲ ਕੀਤੀ ਜਾਵੇ ਇੱਕ ਸੈਂਟਰ ਤੋਂ ਇੱਕ ਆਰਡਰ ਆਇਆ ਸੀਗਾ ਕਿ ਹਵਾਈ ਅੱਡਿਆਂ ਦੇ ਉੱਤੇ ਜਿਹੜੇ ਇੰਪਲੋਈਜ਼ ਨੇ ਉਹ ਜਿਹੜੇ ਅੰਦਰ ਕੰਮ ਕਰਦੇ ਚਾਹੇ ਉਹ ਨੈਸ਼ਨਲ 에ਅਰਪੋਰਟ ਹੈ ਚਾਹੇ ਇੰਟਰਨੈਸ਼ਨਲ 에ਅਰਪੋਰਟ ਹੈ ਉਹਦੇ ਅੰਦਰ ਜਿਹੜੇ ਕੰਮ ਕਰਦੇ ਜਿਹੜੇ ਪੈਸੇਂਜਰਸ ਨੇ ਉਹਨਾਂ ਦੇ ਲਈ ਤਾਂ ਉਹਨਾਂ ਨੇ ਨਿਰਧਾਰਿਤ ਕਰਦਾ ਕਿ ਇੰਨੇ ਇੰਚ ਦੇ ਜਿਹੜਾ ਤੁਸੀਂ ਕਿਰਪਾਨ ਪਾ ਸਕਦੇ ਹੋ ਜਿਹੜੇ ਇੰਪਲੋਈਜ਼ ਨੇ ਉਹਨਾਂ ਦੇ ਵਾਸਤੇ ਉਹਨਾਂ ਨੇ ਕਿਹਾ ਕਿ ਉਹ ਪਾ ਹੀ ਨਹੀਂ ਸਕਦੇ ਕਿਹਾ ਸੀ ਹਨਾ ਪਰ ਵੀਰ ਜੀ ਪਹਿਲਾਂ ਇਹ ਆਰਡਰ ਕੱਢੇ ਜਾਂਦੇ ਆ ਫਿਰ ਉਹਨਾਂ ਨੂੰ ਅਗਲੇ ਦਿਨ ਜਾਂ ਦੂਜੇ ਦਿਨ ਉਹਨਾਂ ਨੂੰ ਵਾਪਸ ਲੈ ਜਾਂਦਾ ਕਿ ਇਹ ਕੀ ਹੋ ਗਿਆ ਤੁਸੀਂ ਇੱਕ ਕਮਿਊਨਿਟੀ ਨੂੰ ਕਿਆ ਟਾਰਗੇਟ ਕਰਕੇ ਡਿਸਟਰਬ ਕਰ ਰਹੇ ਹੋ ਮਾਈਂਡ ਨੂੰ ਕਿਆ ਕਰ ਰਹੇ ਹੋ ਬੱਚਿਆਂ ਨੂੰ ਡਿਸਟਰੈਕਟ ਕਰ ਰਹੇ ਹੋ ਕੀ ਹੈ ਇਹ ਚੀਜ਼ ਤੁਸੀਂ ਜਦੋਂ ਆਰਡਰ ਕੱਢਿਆ ਜਾਂਦਾ ਕਿ ਉਦੋਂ ਨਹੀਂ ਪੜਿਆ ਜਾਂਦਾ ਕਿ ਹਰ ਇੱਕ ਧਰਮ ਦੇ ਵਿੱਚ ਕੀ ਹੈ ਕਿਆ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਰਮਨ ਜੀ ਮਨੋਂ ਬੜਾ ਅਫਸੋਸ ਹੁੰਦਾ ਹੈ ਕਿ ਇਸ ਦੇਸ਼ ਦੇ ਲਈ ਸਿੱਖ ਕੌਮ ਦੀਆਂ ਕੁਰਬਾਨੀਆਂ ਨੂੰ ਹਰ ਕੋਈ ਭੁੱਲ ਜਾਂਦਾ ਹੈ ਉਦੋਂ ਜ਼ਰੂਰਤ ਸੀ ਸਿੱਖਾਂ ਦੀ ਬੜੀ ਇੱਜ਼ਤ ਕੀਤੀ ਜਾਂਦੀ ਸੀ ਸਤਿਕਾਰ ਦਿੱਤਾ ਜਾਂਦਾ ਸੀ ਜੀ ਜੀ ਅਤੇ ਉਸ ਟਾਈਮ ਤੁਸੀਂ ਸੰਵਿਧਾਨ ਦੇ ਵਿੱਚ ਵੀ ਆਰਟੀਕਲ 25 ਦੇ ਇਹ ਚੀਜ਼ਾਂ ਉੱਥੇ ਮੈਂਡੇਟਰੀ ਕਰ ਦਿੱਤੀਆਂ ਭਾਈ ਸਿੱਖ ਕੌਮ ਦੇ ਸਿੱਖ ਲੋਕਾਂ ਨੂੰ ਇਜਾਜ਼ਤ ਦਿੱਤੀ ਜਾਏਗੀ ਕਿ ਉਹ ਕਿਰਪਾਨ ਪਾ ਸਕਣਗੇ ਕੇਸ ਰੱਖ ਸਕਣਗੇ ਪਗੜੀ ਬੰਨਣ ਕਿਸੇ ਕਿਸਮ ਦੀ ਉਹਦੇ 'ਤੇ ਕੋਈ ਇਤਰਾਜ਼ ਨਹੀਂ ਕੀਤਾ ਜਾਏਗਾ ਕਿਤੇ ਉਹਨਾਂ ਨੂੰ ਇਸ ਚੀਜ਼ ਦੀ ਮਨਾਹੀ ਨਹੀਂ ਕੀਤੀ ਜਾਏਗੀ ਇੰਟਰਨੈਸ਼ਨਲ ਫਲਾਈਟਾਂ 'ਤੇ ਨੈਸ਼ਨਲ ਫਲਾਈਟਾਂ 'ਤੇ ਔਰ ਕਈ ਜਗ੍ਹਾ ਜਿਸ ਮੈਂ ਦੱਸਿਆ ਫਰਾਂਸ ਦੇ ਵਿੱਚ ਇੱਕ ਦੋ ਕੇਸਿਸ ਐਸੇ ਹੋਏ ਉੱਥੇ ਬੱਚਿਆਂ ਨੂੰ ਇਸ ਤਰ੍ਹਾਂ ਮਨਾ ਕੀਤਾ ਗਿਆ ਇੱਕ ਸਿੱਖ ਬੱਚਾ ਸੀ ਉਸਨੇ ਆਪਣੇ ਪਾਸਪੋਰਟ ਦਾ ਉਹਦਾ ਟਾਈਮ ਖਤਮ ਹੋ ਗਿਆ ਸੀ ਰਿਨਿਊਲ ਸੀ ਜਾਂ ਰਿਨਿਊਲ ਕਰਾਉਣੀ ਸੀ ਤਾਂ ਉਸਨੂੰ ਉੱਥੇ ਉਹਨਾਂ ਨੇ ਕਿਹਾ ਭਾਈ ਤੂੰ ਆਪਣੇ ਪਾਸਪੋਰਟ ਦੇ ਫੋਟੋ ਤੇਰਾ ਐਜ਼ ਏ ਪਗੜੀ ਬਣੇਦਾ ਅਸੀਂ ਟਰਬਨ ਨਹੀਂ ਤੁਹਾਨੂੰ ਅਲੋ ਕਰਾਂਗੇ ਤੁਸੀਂ ਵਿਦਾਊਟ ਟਰਬਨ ਪੂਰਾ ਫੇਸ ਆਉਣਾ ਚਾਹੀਦਾ ਉਸਨੇ ਫਿਰ ਉੱਥੇ ਹਿਊਮਨ ਪਹਿਲੇ ਫਰਾਂਸ ਦੇ ਵਿੱਚ ਉਹਨਾਂ ਦੀ ਅਦਾਲਤ ਆ ਉੱਥੇ ਕੇਸ ਕੀਤਾ ਉਹ ਹਾਰ ਗਿਆ ਉਹ ਤੋਂ ਬਾਅਦ ਯੂਨਾਈਟਿਡ ਨੇਸ਼ਨਸ ਦੀ ਹਿਊਮਨ ਰਾਈਟਸ ਕਮੇਟੀ ਹੈ ਉਹਦੇ 'ਚ ਉਹਨੇ ਦੁਬਾਰਾ ਕੇਸ ਕੀਤਾ ਅਤੇ ਉੱਥੇ 12 ਜੱਜਿਸ ਦੇ ਵਿੱਚੋਂ 11 ਬੈਂਚਸ ਨੇ ਜੱਜਿਸ ਨੇ ਉਹਦੇ ਹੱਕ 'ਚ ਫੈਸਲਾ ਦਿੱਤਾ ਪਰ ਨਹੀਂ ਇਹ ਰਿਲੀਜੀਅਸ ਫਰੀਡਮ ਸਾਰਿਆਂ ਨੂੰ ਹੈ ਇਹ ਸਿੰਬਲ ਉਹਨਾਂ ਲਈ ਅਸੀਂ ਉਹਨਾਂ ਨੇ ਕਿਹਾ ਅਸੀਂ ਸਾਰਾ ਸਿੱਖ ਧਰਮ ਦੇ ਪੜ੍ਹੇ ਹਨ ਉਹਦੇ ਅਸੂਲ ਪੜ੍ਹੇ ਹਨ ਇਹ ਉਹਨਾਂ ਲਈ ਮੈਂਡੇਟਰੀ ਹੈ ਇਹ ਉਹਨਾਂ ਦੇ ਕੋਰ ਇਸ਼ੂਜ਼ ਹਨ ਕੇਸ ਰੱਖਣਾ ਕੋਰ ਉਹਨਾਂ ਦਾ ਬਾਕੀ ਪਗੜੀ ਬੰਨਾ ਕਿਰਪਾਨ ਰੱਖਣਾ ਅਸੈਂਸ਼ੀਅਲ ਫੀਚਰਸ ਉਹਨਾਂ ਦੇ ਅਤੇ ਇਹਨਾਂ ਨੂੰ ਤੁਸੀਂ ਮਨਾ ਨਹੀਂ ਕਰ ਸਕਦੇ ਤਾਂ ਫਰਾਂਸ ਦੀ ਸਰਕਾਰ ਨੂੰ ਉਦੋਂ ਮੰਨਣਾ ਪਿਆ ਇਸ ਤਰ੍ਹਾਂ ਹੋਰ ਵੀ ਕਈ ਸਰਕਾਰਾਂ ਜਿੱਥੇ ਅਸੀਂ ਇੰਟਰਨੈਸ਼ਨਲ ਲੈਵਲ 'ਤੇ ਵੀ ਇੱਕ ਮੁਕੱਦਮੇ ਜਿੱਤੇ ਉੱਥੇ ਦੀਆਂ UK ਦੀ ਫੋਰਸ ਦੇ ਵਿੱਚ ਪੁਲਿਸ ਦੇ ਵਿੱਚ ਸਿੱਖ ਬੱਚੇ ਹਨ ਜਿੱਥੇ ਕਿਤੇ ਜੰਗ ਦੇ ਟਾਈਮ ਉੱਥੇ ਦੀ ਅਗਰ ਆਰਮੀ ਵਿੱਚ ਹਨ ਤਾਂ ਉਹਨਾਂ ਨੂੰ ਟਰਬਨ ਅਲੋ ਕੀਤੀ ਗਈ ਹੈ ਐਸੀ ਐਸੀ ਚੀਜ਼ਾਂ ਉਹਨਾਂ ਨੇ ਸਾਡੇ ਲਈ ਅਲੋ ਕੀਤੀਆਂ ਗਈਆਂ ਅਗਰ ਆਪਣੇ ਦੇਸ਼ ਦੇ ਵਿੱਚ ਸਾਡੇ ਨਾਲ ਐਸਾ ਹੁੰਦਾ ਤਾਂ ਫਿਰ ਸਾਨੂੰ ਦੁੱਖ ਲੱਗਦਾ ਹੈ ਜਾਂ ਸੰਵਿਧਾਨ ਸਾਨੂੰ ਇਸ ਚੀਜ਼ ਦੀ ਗਰੰਟੀ ਦਿੰਦਾ ਤਾਂ ਤੁਹਾਡੇ ਅਫਸਰ ਇੰਨੇ ਜ਼ਿਆਦਾ ਇਗਨੋਰੈਂਟ ਕਿਉਂ ਹੋਣ ਜਿਸ ਤਰ੍ਹਾਂ ਤੁਸੀਂ ਏਅਰਪੋਰਟ ਅਥਾਰਟੀ ਦੀ ਗੱਲ ਕੀਤੀ ਔਰ ਇਸ ਘਟਨਾ ਦੀ ਮੈਂ ਖਾਸ ਕਰਕੇ ਜ਼ਿਆਦਾ ਦੁੱਖ ਪ੍ਰਗਟ ਕਰਾਂਗਾ ਕਿਉਂਕਿ ਅੱਜ ਦੇ ਦੌਰ ਦੇ ਵਿੱਚ ਸਾਡੇ ਹਰਦੀਪ ਪੁਰੀ ਜੀ ਸਿਵਲ ਏਵੀਏਸ਼ਨ ਮਿਨਿਸਟਰ ਹਨ ਤਾਂ ਦੁੱਖ ਹੁੰਦਾ ਮੈਂ ਸਮਝਦਾ ਜਾਂ ਤਾਂ ਸਿਰਫ ਮਖੋਟੇ ਪਾ ਕੇ ਇੱਕ ਸਿੱਖਾਂ ਦੀ ਆਈਡੈਂਟ ਦੱਸਿਆ ਜਾਂਦਾ ਭਾਈ ਦੇਖੋ ਜੀ ਤੁਹਾਡਾ ਸਿੱਖ ਨੁਮਾਇੰਦਾ ਅਗਰ ਹਰਦੀਪ ਪੁਰੀ ਜੀ ਸਿਵਲ ਏਵੀਏਸ਼ਨ ਮਿਨਿਸਟਰ ਹੋਣ ਤਾਂ ਇੱਕ ਸਿੱਖ ਬੱਚੇ ਨੂੰ ਇਹ ਕਹਿਤਾ ਜਾਏ ਕਿ ਤੂੰ ਇੱਥੇ ਮੁਲਾਜ਼ਮਤ ਨਹੀਂ ਕਰ ਸਕਦਾ ਪਗੜੀ ਬੰਨ ਕੇ ਉਹਦਾ ਨਾਮ ਮੈਂ ਤੁਹਾਨੂੰ ਦੱਸਾਂ ਉਹਦਾ ਨਾਮ ਮਹਿਕਪ੍ਰੀਤ ਸਿੰਘ ਆ ਉਹਨੂੰ ਬੈਂਗਲੋਰ ਏਅਰਪੋਰਟ ਇੰਟਰਨੈਸ਼ਨਲ ਲਿਮਿਟਡ ਇਹ ਫਰਮ ਸੀ ਇਹਨਾਂ ਨੇ ਉਹਨੂੰ ਮਨਾ ਕਰਤਾ ਮੈਂ ਜਹਾਜ਼ ਵਿੱਚ ਲੋ ਹੈ ਡੋਮੈਸਟਿਕ ਫਲਾਈਟ ਹੀ ਜਾ ਸਕਦਾ ਇੰਟਰਨੈਸ਼ਨਲ ਫਲਾਈਟ ਹੀ ਕਿਰਪਾਨ ਲੈ ਕੇ ਜਾ ਸਕਦਾ ਉੱਥੇ ਉਹਨਾਂ ਦਾ ਮੁਲਾਜ਼ਮ ਪਗੜੀ ਪਾ ਕੇ ਨਹੀਂ ਆ ਸਕਦਾ ਕਿਸ ਕਿਸਮ ਦੀ ਬੇਹੋਦਾ ਗੱਲਾਂ ਤਾਂ ਮੈਂ ਸਮਝਦਾ ਸਰਕਾਰ ਜਾਂ ਤਾਂ ਚਾਹੁੰਦੀ ਹੈ ਕਿ ਸਿੱਖਾਂ ਨੂੰ ਇਹਨਾਂ ਉਲਝਣਾਂ ਦੇ ਵਿੱਚ ਹੀ ਉਲਝਾ ਕੇ ਰੱਖੀਏ ਇਹ ਸਾਡੇ ਵਾਲੇ ਕੋਲ ਸਾਡੇ ਕੋਲੋਂ ਕੋਈ ਹੋਰ ਚੀਜ਼ ਨਾ ਮੰਗ ਲੈਣ ਇਹਨਾਂ ਨੂੰ ਇਹਨਾਂ ਚੀਜ਼ਾਂ 'ਚ ਉਲਝਾ ਕੇ ਰੱਖੀਏ ਤਾਂ ਦੂਜੇ ਦਿਨ ਸਾਡੇ ਇੱਕ ਬੜੇ ਮਹਾਰਥੀ ਸਾਡੇ ਜੋ ਸਾਡੇ ਬੜੇ ਸਿੱਖ
ਤਾਂ ਕਿਆ ਤੁਸੀਂ ਉਹਦੇ ਅੰਦਰ ਤੁਸੀਂ ਇੱਕ ਸਿੱਖ ਫੇਸ ਹੋ ਤੁਸੀਂ ਉੱਥੇ ਸੈਂਟਰ ਦੇ ਵਿੱਚ ਹੋ ਸਾਡੀ ਨੁਮਾਇੰਦਗੀ ਕਰਨ ਦੇ ਲਈ ਤੁਸੀਂ ਕਹਿ ਰਹੇ ਹੋ ਸਿੱਖਾਂ ਦੀ ਨੁਮਾਇੰਦਗੀ ਕਰ ਕਿਆ ਤੁਹਾਨੂੰ ਨਹੀਂ ਪਤਾ ਚੱਲਦਾ ਕਿ ਅੰਦਰ ਕੀ ਹੋ ਰਿਹਾ ਤੁਹਾਨੂੰ ਨਹੀਂ ਪਤਾ ਚੱਲਦਾ ਕਿ ਤੁਸੀਂ ਸਿੱਖਾਂ ਦੇ ਬਾਰੇ ਵਿੱਚ ਦੱਸੋ ਉਹਨਾਂ ਨੂੰ ਫਿਰ ਤੁਸੀਂ ਸਿੱਖ ਫੇਸ ਕੀ ਹੋਏ ਬਿਲਕੁਲ ਬਿਲਕੁਲ ਮੈਂ ਕਹਿੰਦਾ ਮੈਂ ਪੋਲਿਟਿਕਸ ਦੀ ਗੱਲ ਨਹੀਂ ਕਰਦਾ ਕਿਉਂਕਿ ਪਿੱਛੇ ਕੁਝ ਲੋਕੀ ਐਜ਼ ਅ ਸਿੱਖ ਸਾਰੇ ਪੀਐਮ ਸਾਹਿਬ ਨੂੰ ਮਿਲੇ ਤੇ ਮੈਂ ਕਿਸੇ ਜਗ੍ਹਾ ਗੁਰਦੁਆਰੇ 'ਚ ਬੋਲਦੇ ਐਪਰੀਸ਼ੀਏਟ ਕੀਤਾ ਸੀ ਪਰ ਠੀਕ ਹੈ ਸਰਕਾਰਾਂ ਦੇ ਨਾਲ ਮਿਲ ਕੇ ਹੀ ਸਾਨੂੰ ਆਪਣੀ ਕੌਮ ਦੀਆਂ ਕੁਝ ਸਾਡੀਆਂ ਪ੍ਰੋਬਲਮਸ ਹੱਲ ਕੀਤੀਆਂ ਜਾ ਸਕਦੀਆਂ ਹਨ ਸਰ ਹਰ ਗੱਲ ਦੀ ਸਰਕਾਰ ਦੀ ਵਿਰੋਧਤਾ ਕਰਨਾ ਵੀ ਅੱਛਾ ਨਹੀਂ ਬਿਲਕੁਲ ਸਰਕਾਰ ਦੇ ਨਾਲ ਜਾ ਕੇ ਅਸੀਂ ਪ੍ਰਧਾਨ ਮੰਤਰੀ ਨਾਲ ਮਿਲਣਾ ਕੋਈ ਬੁਰੀ ਗੱਲ ਨਹੀਂ ਹੈ ਮਿਲੋ ਮੁਬਾਰਕ ਲੇਕਿਨ ਸਰਕਾਰਾਂ ਦੇ ਨਾਲ ਚੱਲਣਾ ਪੈਂਦਾ ਚੱਲੋ ਕਿਉਂ ਨਹੀਂ ਚੱਲ ਉਹ ਦੇਸ਼ ਦੇ ਪ੍ਰਧਾਨ ਮੰਤਰੀ ਹੈ ਸਾਡੇ ਵੀ ਪ੍ਰਧਾਨ ਮੰਤਰੀ ਹੈ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਹੈ ਸਾਨੂੰ ਨਾਲ ਮਿਲਣ 'ਚ ਕੋਈ ਹਰਜ ਨਹੀਂ ਲੇਕਿਨ ਅਸੀਂ ਕਹਿੰਦੇ ਹਾਂ ਤੁਸੀਂ ਇਹ ਗੱਲਾਂ ਅਗਰ ਇਹ ਜਾਂ ਹੋਈਆਂ ਤੁਸੀਂ ਸੈਟ ਆਫ ਨੂੰ ਕਹੋ ਵੀ ਐਸਾ ਕਿਉਂ ਹੋਇਆ ਬਿਲਕੁਲ ਮੈਂ ਕਿਵੇਂ ਅਕਾਊਂਟੇਬਲ ਕਨਵੇ ਕਰੋ ਮੈਂ ਕਿਵੇਂ ਅਕਾਊਂਟੇਬਲ ਉਹ ਸਭ ਤੋਂ ਮੈਂ ਅਕਾਊਂਟੇਬਲ ਬਣਾਇਆ ਜਾਏ ਜਿਸ ਨੇ ਐਸਾ ਆਰਡਰ ਕੱਢਿਆ ਸੀ ਕਿਉਂ ਕੱਢਿਆ ਸੀ ਉਹਨੂੰ ਸੰਵਿਧਾਨ ਦੀ ਵਾਕਫੀ ਨਹੀਂ ਉਹਨੂੰ ਰਿਲੀਜੀਅਸ ਸੈਂਟੀਮੈਂਟ ਸੀ ਲੋਕਾਂ ਦੀ ਵਾਕਫੀ ਨਹੀਂ ਉਹਨਾਂ ਨੂੰ ਕਨਸਟੀਟਿਊਸ਼ਨ ਕੀ ਇਹਦਾ ਅਲੋ ਕਰਦਾ ਉਹਨੂੰ ਵਾਕਫੀ ਨਹੀਂ ਉਹਨੇ ਐਸਾ ਆਰਡਰ ਕੱਢਿਆ ਹੀ ਕਿਉਂ ਉਸ ਚੀਜ਼ ਦੀ ਤਕੀਕਾਤ ਕੀਤੀ ਜਾਏ ਨਾ ਤਾਂ ਕਿ ਇੱਕ ਬੰਦੇ ਨੂੰ ਤੁਸੀਂ ਅਗਰ ਅਕਾਊਂਟੇਬਲ ਬਣਾਓਗੇ ਦੁਬਾਰਾ ਐਸੀਆਂ ਗੱਲਾਂ ਨਹੀਂ ਆਉਣਗੀਆਂ ਤੁਸੀਂ ਸਟੈਂਡ ਆਫ ਨੂੰ ਅਕਾਊਂਟੇਬਲ ਬਣਾਉਣ ਦੇ ਤੁਸੀਂ ਤਾਰੀਫਾਂ ਕਰੋ ਕਰੋ ਤਾਰੀਫਾਂ ਤੁਹਾਨੂੰ ਪਾਰਟੀ 'ਚ ਮੁਬਾਰਕਾਂ ਤੁਹਾਨੂੰ ਹਰ ਕਿਸੇ ਮੁਬਾਰਕ ਲੇਕਿਨ ਕਮਿਊਨਿਟੀ ਦੇ ਨਾਲ ਸੈਲਫ ਫਰੇਮ ਨਾ ਕਰੋ ਕਮਿਊਨਿਟੀ ਦੇ ਨਾਲ ਜੋ ਗੱਲਾਂ ਆਉਂਦੀਆਂ ਨੇ ਇਹਨੂੰ ਕੰਡੈਮ ਕਰੋ ਉਹ ਐਸੀਆਂ ਚੀਜ਼ਾਂ ਇਨ ਫਿਊਚਰਸ ਨਾ ਹੋਣ ਅਗਰ ਦੇਖੋ ਇਹ ਜੋ ਇੱਥੇ ਵੀ ਹੋਇਆ ਬੜਾ ਨਿੰਦਣਯੋਗ ਹੈ ਅਸੀਂ ਕੋਈ ਫਿਰ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਡੀਜੀ ਸਾਹਿਬ ਨੂੰ ਮੈਂ ਖਾਸ ਕਰਕੇ ਦਰਖਾਸਤ ਕਰਾਂਗਾ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਕਹਾਂਗਾ ਤੇ ਐਜੀ ਸਾਹਿਬ ਨੂੰ ਕਹਾਂਗਾ ਐਸੇ ਦੋ ਪੁਲਿਸ ਅਫਸਰ ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਉੱਥੇ ਹਿਊਮੂਲੇਟ ਕਰਨ ਦੀ ਕੋਸ਼ਿਸ਼ ਕੀਤੀ ਬਿਲਕੁਲ ਉਹਨਾਂ ਨੂੰ ਕਿਰਪਾਨ ਉਤਾਰ ਕੇ ਜੰਦ ਜਾਣ ਲਈ ਕਿਹਾ ਗਿਆ ਇਹਨਾਂ ਲੋਕਾਂ ਨੂੰ ਨਾਮਜ਼ਦ ਕੀਤਾ ਜਾਏ ਇਹਨਾਂ ਦੇ ਖਿਲਾਫ ਜੋ ਤੁਸੀਂ ਐਕਸ਼ਨ ਡਿਪਾਰਟਮੈਂਟ ਲੱਗ ਆਪਣੀ ਇਨਕੁਆਇਰੀ ਕਰਕੇ ਇਨੀਸ਼ੀਏਟ ਕਰੋ ਅਗਰ ਤੁਸੀਂ ਨਹੀਂ ਕਰੋਗੇ ਫਿਰ ਸਾਨੂੰ ਕਿਤੇ ਨਾ ਕਿਤੇ ਲੱਗੇਗਾ ਵੀ ਸਰਕਾਰ ਡੈਲੀਬਰੇਟ ਇਹਨਾਂ ਚੀਜ਼ਾਂ ਨੂੰ ਜਾਣਬੁੱਝ ਕੇ ਕਰ ਰਹੀ ਹੈ ਤਾਂ ਕਿ ਲੋਕਾਂ ਦਾ ਸਿੱਖਾਂ ਦਾ ਧਿਆਨ ਇਸ ਪਾਸੇ ਲਗਾ ਕੇ ਰੱਖਿਆ ਜਾਏ ਦੂਜੇ ਪਾਸੇ ਕੁਝ ਸੋਚਣਾ ਆਪਣੇ ਭੁੱਖ ਦੇ ਬਾਰੇ ਕੁਝ ਨਾ ਸੋਚਣ ਆਪਣੇ ਬੱਚਿਆਂ ਦੇ ਭੁੱਖ ਦੇ ਬਾਰੇ ਨਾ ਸੋਚਣ ਸਾਡੇ ਕੋਲ ਕੁਝ ਨਾ ਮੰਗ ਲੈਣ ਇਸ ਕਰਕੇ ਇਹਨਾਂ ਚੀਜ਼ਾਂ ਬੜੇ ਸੈਂਸਿਟਿਵ ਇਸ਼ੂ ਨੇ ਕੱਲ੍ਹ ਵੀ ਅਗਰ ਸਰਕਾਰ ਨੇ ਅੱਛਾ ਕੰਮ ਕੀਤਾ ਸਾਡੇ ਐਸਐਸਪੀ ਸਾਹਿਬ ਨੇ ਅੱਛੀ ਗੱਲ ਸੁਣੀ ਮੇਰੀ ਡੀਸੀ ਸਾਹਿਬ ਨੇ ਸੁਣੀ ਤਾਂ ਅਸੀਂ ਵੀ ਬੜਾ ਰੀਜ਼ਨੇਬਲੀ ਬੜਾ ਰਿਸਪੋਂਸਿਬਲ ਸਿਟੀਜ਼ਨ ਹੋਣ ਦੇ ਨਾਤੇ ਇੱਕ ਬੜਾ ਰੀਜ਼ਨੇਬਲੀ ਅਸੀਂ ਉਹਨੂੰ ਰਿਜੈਕਟ ਕੀਤਾ ਐਮਰਜੈਂਸੀ 'ਚ ਕੱਲ੍ਹ ਜਾ ਕੇ ਅਸੀਂ ਇੱਕਦਮ ਪ੍ਰੈਸ ਕਾਨਫਰੰਸ ਨਹੀਂ ਕਨਵੀਨ ਕੀਤੀ ਪਬਲਿਕ ਡਿਮੈਂਡ 'ਚ ਅਸੀਂ ਗੱਲਾਂ ਲਿਆਉਂਦੀਆਂ ਕਿਉਂਕਿ ਫਿਰ ਨੌਜਵਾਨਾਂ ਦੇ ਇਮੋਸ਼ਨਸ ਪੜਕਦੇ ਹਨ ਸੈਂਟੀਮੈਂਟਸ ਪੜਕਦੇ ਹਨ ਉਹ ਸਰਕਾਰਾਂ ਤੇ ਆਉਂਦੇ ਹਨ ਅਸਾਂ ਕਿ ਨਹੀਂ ਪਹਿਲੇ ਗੱਲ ਦੀ ਤਹਿ ਤੱਕ ਜਾਈਏ ਤਾਂ ਸਾਨੂੰ ਹੁਣ ਪਤਾ ਲੱਗੀ ਹੈ 45-35 ਤੋਂ 45 ਮਿੰਟ ਤੱਕ ਉਹਨਾਂ ਬੱਚਿਆਂ ਨੂੰ ਸੜਕ ਤੇ ਬਾਹਰ ਖੜਾ ਰੱਖਿਆ ਬਾਕੀ ਬੱਚੇ ਅੰਦਰ ਜਾ ਕੇ ਆਰਾਮ ਨਾਲ ਬੈਠ ਕੇ ਐਗਜ਼ਾਮ ਦੇਣ ਲੱਗੇ ਇਹਨਾਂ ਸਿੱਖ ਬੱਚਿਆਂ ਤੇ ਬੱਚਿਆਂ ਨੂੰ ਬਾਹਰ ਖੜਾ ਰੱਖਿਆ ਇਸ ਵਕਤ ਕਾਬਲੇ ਬਰਦਾਸ਼ਤ ਨਹੀਂ ਹੈ ਇਸ ਚੀਜ਼ ਦੀ ਇਨਕੁਆਇਰੀ ਕੀਤੀ ਜਾਣੀ ਚਾਹੀਦੀ ਹੈ ਔਰ ਅਸੀਂ ਸਿਰਸਰ ਚੀਜ਼ ਨੂੰ ਕੰਡੈਮ ਕਰਦੇ ਹਾਂ ਔਰ ਇਨਕੁਆਇਰੀ ਕਰੋਗੇ ਉਹਨਾਂ ਨੂੰ ਅਕਾਊਂਟੇਬਲ ਬਣਾਓ ਤਾਂ ਕਿ ਦੁਬਾਰਾ ਕਦੇ ਕਿਸੇ ਵੀ ਮਜ਼ਹਬ ਦੇ ਬੱਚੇ ਨਾਲ ਕਿਸੇ ਦੇ ਨਾਲ ਵੀ ਐਸੀਆਂ ਚੀਜ਼ਾਂ ਦੁਬਾਰਾ ਨਾ ਹੋਣ ਤਾਂ ਕਿ ਸਾਡੇ ਵੀ ਬੱਚਿਆਂ ਨੂੰ ਕੰਨਾ ਲੱਗੇ ਵੀ ਸਾਡੇ ਪਿੱਛੇ ਬੋਲਣ ਵਾਲਾ ਹੀ ਕੋਈ ਨਹੀਂ ਅਸੀਂ ਕਿਰਪਾਨ ਪਾ ਕੇ ਕੋਈ ਇੱਜ਼ਤ ਅਲੱਗ ਹੁੰਦੀ ਹੈ ਉਲਟੀ ਸਾਡੀ ਬੇਇੱਜ਼ਤੀ ਹੁੰਦੀ ਹੈ ਜਾ ਕੇ ਸਾਨੂੰ ਹਿਊਮਨੇਸ਼ਨ ਫੀਲ ਹੋਣੀ ਪੈਂਦੀ ਫੀਲ ਕਰਨੀ ਪੈਂਦੀ ਹੈ ਬਾਕੀ ਬੱਚਿਆਂ ਦੇ ਮੁਕਾਬਲੇ ਮੁਸਲਿਮ ਜਾ ਰਹੇ ਨੇ ਹਿੰਦੂ ਜਾ ਰਹੇ ਨੇ ਰਾਜਪੂਤ ਜਾ ਰਹੇ ਨੇ ਸਿੱਖ ਬੱਚਿਆਂ ਨੂੰ ਤੁਸੀਂ ਖੜਾ ਕਰਦੇ ਹੋ ਕਿਉਂ ਕਿ ਤੁਸੀਂ ਉਹਨਾਂ ਕਿਰਪਾਨ ਪਾਈ ਹੈ ਇਹ ਚੀਜ਼ਾਂ ਬਰਦਾਸ਼ਤ ਕਰਨ ਦੇ ਬਰਦਾਸ਼ਤ ਕਾਬਲੇ ਬਰਦਾਸ਼ਤ ਨਹੀਂ ਹਨ ਇਸ ਚੀਜ਼ਾਂ ਨੂੰ ਕੌਮ ਕਰਦੇ ਵੀ ਬਰਦਾਸ਼ਤ ਨਹੀਂ ਕਰੇਗੀ ਅੱਜ ਤੱਕ ਕੋਈ ਐਸੀ ਗੱਲ ਹੋਈ ਤੇ ਫਿਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਲੇਕਿਨ ਇਸ ਇਸ਼ੂ ਨੂੰ ਮੈਂ ਇੱਥੇ ਖਤਮ ਕਰਨ ਦੇ ਹੱਕ 'ਚ ਨਹੀਂ ਹਾਂ ਕਮ ਸੇ ਕਮ ਉਹਨਾਂ ਦੀ ਇਨਕੁਆਇਰੀ ਕੀਤੀ ਜਾਏ ਵੀ ਤੁਸੀਂ ਕਿਉਂ ਰੋਕਿਆ ਕਿਸ ਦੇ ਆਰਡਰ ਨਾਲ ਰੋਕਿਆ ਤੇ ਇਨ ਫਿਊਚਰ ਐਸਾ ਨਾ ਹੋਵੇ ਬਿਲਕੁਲ ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਇੱਕ ਤੇ ਧੰਨਵਾਦ ਕਰਦੇ ਹਾਂ ਆਪਾਂ ਜਿੱਦਾਂ ਚਲੋ ਤੁਸੀਂ ਸਮੇਂ-ਸਮੇਂ ਤੇ ਮੁੱਦਿਆਂ ਦੀ ਪੈਰਵਾਰੀ ਕਰਦੇ ਹੋ ਔਰ ਨਾਲ ਹੀ ਜਿਹੜੀ ਤੁਸੀਂ ਅਖੀਰ ਦੇ ਵਿੱਚ ਗੱਲ ਕਹੀ ਹੈ ਕਿ ਇਹ ਕੰਮ ਇਹ ਅਗਰ ਉਹ ਪ੍ਰੋਬਲਮ ਹੋਈ ਸੀ ਜਾਂ ਜੋ ਵੀ ਹੋਇਆ ਅਗਰ ਸੌਰਟ ਆਊਟ ਹੋ ਗਿਆ ਇਹਨੂੰ ਸਿਰਫ ਇੱਥੇ ਹੀ ਨਾ ਬੰਦ ਕੀਤਾ ਜਾਵੇ ਉਹਦੀ ਤਹਿ ਤੱਕ ਜਾਣਾ ਚਾਹੀਦਾ ਔਰ ਬਾਕੀ ਅਸੀਂ ਉਹਨਾਂ ਆਫੀਸਰਸ ਦਾ ਮੌਜੂਦਾ ਜਿਹੜੇ ਆਪਣੀ ਡਿਊਟੀ ਦੇ ਉੱਤੇ ਸੀਗੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਸਰਦਾਰ ਬਲਵਿੰਦਰ ਸਿੰਘ ਜੀ ਉਹਨਾਂ ਨੇ ਅਪਰੋਚ ਕੀਤੀ ਉਹਨਾਂ ਨੇ ਗੱਲ ਨੂੰ ਧਿਆਨ ਨਾਲ ਸੁਣਿਆ ਇਸ ਮੁੱਦੇ ਨੂੰ ਸੰਜੀਦਗੀ ਦੇ ਨਾਲ ਗਿਆ ਉਹਦੇ ਉੱਤੇ ਐਕਸ਼ਨ ਲਿਆ ਔਰ ਉਸ ਮੈਟਰ ਨੂੰ ਸੁਲਝਾਇਆ ਉਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ ਕਿਉਂਕਿ ਕਹਿੰਦੇ ਨੇ ਕਿ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ ਕੁਝ ਸ਼ਰਾਰਤੀ ਅਨਸਰ ਵੀ ਹੁੰਦੇ ਨੇ ਵਿੱਚ ਜਿਹੜੇ ਕਿ ਭਾਈਚਾਰੇ ਨੂੰ ਜਾਂ ਇੱਕ ਰਿਲੀਜਨ ਦੇ ਨਾਮ ਦੇ ਉੱਤੇ ਧਰਮ ਦੇ ਨਾਮ ਦੇ ਉੱਤੇ ਸਾਡੇ ਮਾਹੌਲ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰਦੇ ਨੇ ਇੱਕ ਚੀਜ਼ ਮੈਂ ਇੱਕ ਚੀਜ਼ ਅਫਸਰ ਨਾਲ ਸ਼ਾਮ ਨੂੰ ਗੱਲ ਕਰ ਰਿਹਾ ਸੀ ਉਹ ਕਹਿੰਦਾ ਜੀ ਹੁਸਦਾ ਹੈ ਇਸ ਨੂੰ ਪਤਾ ਨਾ ਹੋਵੇ ਇਸ ਅਫਸਰ ਨੂੰ ਤਾਂ ਮੈਂ ਸਮਝਦਾ ਅਗਰ ਐਸੇ ਅਫਸਰ ਅੱਜ ਵੀ ਅਗਰ ਤੁਹਾਡੇ ਪੁਲਿਸ ਫੋਰਸ ਵਿੱਚ ਬੈਲਟ ਫੋਰਸ ਵਿੱਚ ਅਗਰ ਐਸੇ ਅਫਸਰ ਹਨ ਇਹਨਾਂ ਨੂੰ ਸੈਂਸਟਾਈਜ਼ ਕਰਨ ਦੀ ਜ਼ਰੂਰਤ ਹੈ ਕਮ ਸੇ ਕਮ ਇੱਕ ਸੈਸ਼ਨ ਇਹਨਾਂ ਲਾ ਕੇ ਇਹਨੂੰ ਪੁਲਿਸ ਟ੍ਰੇਨਿੰਗ ਕਾਲਜਾਂ 'ਚ ਭੇਜਣ ਦੀ ਜ਼ਰੂਰਤ ਹੈ ਉੱਥੇ ਇਹਨਾਂ ਰਿਲੀਜੀਅਸ ਐਂਗਲ ਤੋਂ ਵੀ ਇਹਨਾਂ ਨੂੰ ਪ੍ਰਪੱਕ ਕੀਤਾ ਜਾਵੇ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਕਿਉਂਕਿ ਇਹ ਬੜੇ ਸੈਂਸਿਟਿਵ ਇਸ਼ੂ ਹੁੰਦੇ ਇਹਨਾਂ ਇਸ਼ੂਜ਼ ਦੇ ਕਿਸ
कल नहीं रखी, इसी करके नहीं रखी कि नौजवान भड़क जाएंगे क्योंकि और एडमिनिस्ट्रेशन का रिस्पॉन्स बड़ा अच्छा सी। तो इन लोगों को मैं फिर एक सुझाव देंगा, ऐसे पुलिस अफसर सेंसिटाइज करने की जरूरत है, इन्होंने कितने कितने ट्रेनिंग जरूर ट्रेनिंग सेंटर भेज के इन चीज़ों के बारे जरूर दसया जाए भाई इस्लाम की कंडीशन, हिंदुओं की मैंडेटरी है, सिखों की इन सैशन लगा के इन अफसर जरूर बिल्कुल बहुत वधिया गल तुसीं कही है क्योंकि साडा जिहड़ा भारत है वह एक गुलदस्ता है जिहदे विच हर एक धर्म की हर एक मजहब न बहुत वधिया तरीके दे नाल रिस्पैक्ट है जिहड़ी मिलती है सानू सारयां नू अधिकार है असीं अपनी धर्म के हिसाब के नाल अपनी जिंदगी बतीत करते हैं, साडियां धार्मिक भावनावां नू ठेस नहीं पहुँचाई जाती, पर विच कोई ना कोई शरारती अंसर होंदे ने जिहड़े मौके का फायदा चुकते हैं, पर सानू उन्हां तों सतर्क रहन की जरूरत है। इहो जिहे हालातों के असीं अपने दिमाग नू ठंडा रख के जज्बातों नू कंट्रोल करके असीं इन्हां जिहड़ियां सिचुएशनस तों बाहर निकलना हुंदा तां एक जिंदगी दे विच एहो जिहे बहुत सारे सानू जिहड़े मिलदे ने कोई भी समा हुंदा है, ते लेकिन इस जिदा कि वीर जी उन्होंने कहा कि इन्हां कंडीशनस दे विचों इन्हां सिचुएशनस दे विचों बहुत ही संजीदगी दे नाल बहुत सोच विचार के सानू इन्हां नू दे हल कढ़न की कोशिश करनी है। बहुत बहुत धन्यवाद करती है वीर जी तुहाडा कि तुसीं बहुत वधिया तरीके दे नाल अपने विचार रखे ने, और मैं सारयां नू बेनती करांगी कि अपनी सोच नू पॉजिटिव लैके चलो, समाज दे विच मैसेजिस पॉजिटिव दिओ। वेला हो गया तुहाडे तों इजाजत लैण दा, मैनूं दे इजाजत। वाहिगुरू जी का खालसा, वाहिगुरू जी की फतेह।